जेकर थोड़ी लाइफ बहुत ज्यादा फास्ट हो चुकी है, तस्तार हर टाइम सजा के थोड़ी हैडेक हो रही है, सर्वाइकल की प्रॉब्लम है, छोटी केस की थोड़े वास्ते वीडियो। जेकर तुसी कोई फिजिकल एक्टिविटी करते हो, जेकर तुसी जिम जाने हो, थोनू दस्तार सजानी आती है पर ना नहीं आता, कोई घबराने की लोड़ नहीं, थोड़ी प्रॉब्लम का सोल्यूशन अज मैं लेके आया इस वीडियो दे विच, दो मिनट भरने के नाल ते देखते कि आसान तरीके असं शीशे नाल भी देख के बिना शीशे तो भी किदां सजा सकते हो दो मिनट भरना। जिहड़े बंदे स्पैशली एक्सरसाइज फिटनेस इंडस्ट्री दे नाल जुड़े हुए हैं, जिम जाते हैं, यह वीडियो स्पैशल उन्होंने वास्ते, टिल एंड तक तुसीं इह वीडियो नूं प्रॉपरली देखना। मैं भी अपने जिम के टाइम के उत्ते किदां दस्तार छोटी दस्तार सजाउणा, मैथों भी इन्नी वड्डी पग दे नाल जिम नहीं लग सकदी। हाँ दोस्तों, केसां नूं सेंटर च रख के तुसीं ईजीली सजाना चाहते हो, जे कईआं दे केस बहुत भारी है वह आले दुआले घुमा सकदे हां जिद्दां उन्हां दा दिल करदा। कईआं दा इह क्वेश्चन हुंदा वी भाजी साडे केस उपर काफ़ी ऑड लगदे हैं तो केसां नूं आले दुआले घुमा सकदे हां। देखो आ चीज़ में पूरे फड़ा केसा खोल लागे तो घुमा देंगे, बस सिर्फ एक बार ची कपड़े फड़ना एक बार इदा जिदा कपड़ा उपर है वह हाथ ना खिंच लाँगे, एक बार थले पूरे फोल्ड करके उपरों की घुमा देंगे, इतने कपड़े बिच कर देंगे। पहले केसों कंट्रोल कर लिया तो जोड़े बच्चे कहें साढ़े केस उपर दिखते हैं वो थोड़े सोल्यूशन भी हो गया, जल्दी तो जल्दी आप कर सकते हैं। ये कपड़ा जोड़ा है एफ चौहत्तर है, इसकी जी लेंथ है वो 4.5 मीटर है, इधरों एक बार रखा कपड़े उपर द इतों लॉक कर देना कपड़ा ताकि जोड़ा खुल ना पाए, एक बार तुसी पूरा घुमा दोगे। उस तो बाद की करना दोनों फोल्ड किया हल्का जहा कम हल्का जहा तुसी कन्ना तो उत्ते हल्का हल्का इदा ले जाओगे, इन्हें लूज रखना बहुत ज़्यादा टाइट नहीं करना ताकि जेडे मैं बच्चों की प्रॉब्लम सुनी है भी साढ़े केस साडा सिर पेन होने लग गया केस खिंचे गए, बिल्कुल उसी जगह तो ले आओगे। इन बाद चीज़ आ चीज़ में हल्का हल्का हथ ना इदा इदा चक लो जी गोल शेप आप कहने हमने दस्तार चो आती है, उस तो बाद देख सकते हो इन्हें पूरा खोलेंगे जोड़ा कि अपना जो हैड है वह कवर हो सके प्रॉपरली। पूरा खोल लाँगे पिछे तक जोड़ा कि थोड़ा हैड कवर हो जाए एक बार, सारे लड़ उदे सेम है बस आले दुआले तुसी घुमाना ही है होर कुछ ज़्यादा काम नहीं है। सारे गड़ खोलना सारे गड़ा एक बार खोल के लगावे, लास्ट गड़ हुण की करांगे इत्थों इत्थों हाथ नाल टाइट कर लो, लास्ट वाला पीछे अंदर कर देंगे उठे जिदा साढ़े को आवाज होंगे
ਮਗਰ ਨਾ ਤੁਸੀਂ ਚੱਕ ਸਕਦੇ ਹੋ। ਮੈਂ ਤਾਂ ਪਹਿਲਾਂ ਹੀ ਹੱਥ ਨਾਲ ਚੱਕ ਲਿਆ ਸੀ ਕਿਉਂਕਿ ਮੈਂ ਜ਼ਿਆਦਾ ਕਾਲਾ ਹੁੰਦਾ ਹੈ। ਤੁਸੀਂ ਸ਼ੇਪ ਹੈ, ਤੁਸੀਂ ਮੱਥਾ ਜਿੰਨਾ ਮਰਜ਼ੀ ਤੋਂ ਖੋ ਸਕਦੇ ਹੋ। ਤੁਹਾਡੇ ਹਲਕੇ ਹਲਕੇ ਕੰਨ ਜਿਹੜੇ ਹੈਗੇ ਉਹ ਢਕੇ ਹੋਏ ਆ ਅਤੇ ਬਹੁਤ ਜ਼ਿਆਦਾ ਈਜ਼ੀ ਟੂ ਯੂਜ਼ ਆ। ਇਹਦੇ ਟਾਈਮ ਨਹੀਂ ਲੱਗਦਾ ਤੁਹਾਡਾ। ਇਹ ਕੱਪੜਾ ਜਿਹਨੂੰ ਸਿਰ ਦਰਦ ਬਹੁਤ ਜ਼ਿਆਦਾ ਰਹਿੰਦਾ, ਇਹ ਬਹੁਤ ਹੀ ਜ਼ਿਆਦਾ ਹਲਕਾ ਕੱਪੜਾ ਜਿਹਨੂੰ ਸਿਰ ਦੀ ਪ੍ਰੋਬਲਮ ਰਹਿੰਦੀ, ਸਿਰ ਕਾਫੀ ਦੁਖਦਾ, ਉਹਨਾਂ ਲਈ ਬਹੁਤ ਈਜ਼ੀ ਹੈ, ਜਿਮ ਵਾਸਤੇ ਈਜ਼ੀ ਹੈ। ਜੇ ਤੁਸੀਂ ਚਾਹੁੰਦੇ ਹੋ ਮੁੱਛਾਂ ਦੀ ਜਿਹੜੀ ਸ਼ੇਪ ਹੈ ਪ੍ਰੋਪਰਲੀ ਕਿੱਦਾਂ ਮੈਂ ਬਣਾਉਣਾ ਉਹਦੇ ਉੱਤੇ ਇੱਕ ਵੀਡੀਓ ਟਿਊਟੋਰੀਅਲ ਬਣਾਵਾਂ ਤਾਂ ਮੈਨੂੰ ਕਮੈਂਟ ਜ਼ਰੂਰ ਕਰਨਾ। ਤੁਸੀਂ ਦੇਖ ਸਕਦੇ ਹੋ ਮੇਰੇ ਹੈਡਫੋਨਸ ਹੈ, ਕਿੰਨੇ ਈਜ਼ੀਲੀ ਮੈਂ ਹੈਡਫੋਨ ਲਗਾ ਲਏ ਜਿਮ ਵਾਸਤੇ। ਪਹਿਲਾਂ ਜਿਹੜਾ ਮੇਰਾ ਪਰਨਾ ਸੀ ਉਹਦੇ ਵਿੱਚ ਕਾਫੀ ਜ਼ਿਆਦਾ ਵਾਈਡ ਸੀਗੇ, ਉਹ ਲੱਗ ਨਹੀਂ ਰਹੇ ਸੀਗੇ, ਇੱਦਾਂ ਰਹਿੰਦੇ ਸੀਗੇ ਮੇਰੇ ਹੈਡਫੋਨਸ। ਸੋ ਹੈਡਫੋਨਸ ਵੀ ਖਰਾਬ ਹੁੰਦੇ ਆ ਅਤੇ ਪਰਨੇ ਦੀ ਸ਼ੇਪ ਵੀ ਖਰਾਬ ਹੁੰਦੀ ਹੈ। ਅਤੇ ਮੈਂ ਤੁਹਾਨੂੰ ਦੂਜੇ ਵੀ ਦਿਖਾਉਣਾ, ਤੁਸੀਂ ਦੇਖ ਸਕਦੇ ਹੋ ਬੜੇ ਈਜ਼ੀ ਹੈ ਇਹਨੂੰ ਯੂਜ਼ ਕਰਨਾ। ਸੋ ਜਿਹੜੇ ਦੂਜੇ ਪਰਨੇ ਹੁੰਦੇ ਆ, ਵੱਡੇ ਪਰਨੇ ਅਸੀਂ ਸਜਾਉਂਦੇ ਹਾਂ, ਉਹ 'ਚ ਕਾਫੀ ਔਖਾ ਲੱਗਦਾ ਸਾਨੂੰ। ਇਹ ਬਹੁਤ ਹੀ ਈਜ਼ੀ ਮੈਥਡ ਹੈ ਅਤੇ ਜਿਹਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਉਹ ਫੁੱਲਵੈਲ ਦੀ ਪੱਗ ਬੰਨੇ ਜਾਂ F-74 ਕੱਪੜੇ ਦੀ ਬੰਨੇ। ਇਹ ਸਾਡੀ ਜਿਹੜੀ ਹੈ F-74 ਕੱਪੜਾ ਬਹੁਤ ਹੀ ਹਲਕਾ ਕੱਪੜਾ ਹੁੰਦਾ, ਜੇ ਤੁਸੀਂ ਪਹਿਲਾਂ ਤੋਂ ਬੰਨ ਤੁਹਾਨੂੰ ਸ਼ਾਇਦ ਪਤਾ ਹੋਊਗਾ, ਤੁਹਾਡੀ ਫੈਮਿਲੀ 'ਚ ਸਭ ਨੂੰ ਪਤਾ ਹੋਏਗਾ। ਹਾਂਜੀ ਦੋਸਤੋ, ਤੁਹਾਨੂੰ ਕਿੱਦਾਂ ਦਾ ਲੱਗਦਾ ਜਿਹੜਾ ਸਾਡਾ ਟਿਊਟੋਰੀਅਲ ਅਸੀਂ ਤੁਹਾਡੇ ਵਾਸਤੇ ਸਪੈਸ਼ਲੀ ਬਣਾਉਂਦੇ ਹਾਂ? ਜੇ ਤੁਹਾਨੂੰ ਵਧੀਆ ਲੱਗਦਾ ਤਾਂ ਵਧੀਆ ਰਿਸਪੋਂਸ ਦਿਆ ਕਰੋ, ਕਮੈਂਟ ਦੱਬ ਕੇ ਕਰਿਆ ਕਰੋ, ਸ਼ੇਅਰ ਵੀ ਦੱਬ ਕੇ ਕਰਿਆ ਕਰੋ। ਹਾਂਜੀ ਦੋਸਤੋ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਜਾਂ ਕੁਐਰੀ ਹੁੰਦੀ ਹੈ ਤਾਂ ਤੁਸੀਂ ਮੈਨੂੰ DM ਕਰ ਸਕਦੇ ਹੋ, ਮੇਰੇ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਸਕਦੇ ਹੋ, ਮੈਂ ਤੁਹਾਡੇ ਕੁਐਸਚਨ ਅਤੇ ਕੁਐਰੀ ਦਾ ਰਿਸਪੋਂਸ ਦਊਂਗਾ। ਜੇਕਰ ਤੁਹਾਨੂੰ ਫੈਸ਼ਨ ਦੇ ਰਿਗਾਰਡਿੰਗ ਚਾਹੀਦੀ ਹੈ, ਫਿਟਨੈਸ ਦੇ ਰਿਗਾਰਡਿੰਗ ਚਾਹੀਦੀ ਹੈ, ਦਸਤਾਰ ਦੇ ਰਿਗਾਰਡਿੰਗ ਚਾਹੀਦੀ ਹੈ, ਮੈਂ ਹਮੇਸ਼ਾ ਤੁਹਾਡੇ ਵਾਸਤੇ ਅਵੇਲੇਬਲ ਹੈਗਾ ਜੀ। ਮੇਰੇ ਸਰਦਾਰ ਪਟਿਆਲਸੇ ਚੈਨਲ ਦੇ ਉੱਤੇ ਜੇ ਤੁਹਾਡੀ ਸੋਹਣੀ ਦਸਤਾਰ ਵਾਲੀ HD ਪਿਕਸ ਹੁੰਦੀ ਹੈ ਤਾਂ ਮੈਂ ਉਹਨੂੰ ਅਪਲੋਡ ਵੀ ਕਰਾਂਗਾ। ਜੇਕਰ ਤੁਸੀਂ ਕੋਈ ਆਪਣੀ ਖੁਦ ਹੀ ਕੋਈ ਸਰਦਾਰੀ ਨੂੰ ਪ੍ਰਮੋਟ, ਸਰਦਾਰੀ ਦੇ ਰਿਲੇਟਡ ਜਾਂ ਕੋਈ ਧਾਰਮਿਕ ਪਿਕ ਨੂੰ ਪਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਸਰਦਾਰ ਪਟਿਆਲਸੇ ਦੇ ਉੱਤੇ DM ਕਰ ਸਕਦੇ ਹੋ। ਜੇ ਕੋਈ ਪਰਸਨਲ ਕੁਐਸਚਨ ਹੈਗਾ ਤੁਸੀਂ ਮੈਨੂੰ king11000ID ਦੇ ਉੱਤੇ ਵੀ DM ਕਰ ਸਕਦੇ ਹੋ। ਸਾਡਾ ਸੇਮ ਨੇਮ ਦੇ ਉੱਤੇ ਫੇਸਬੁੱਕ ਪੇਜ ਵੀ ਹੈ ਸਰਦਾਰ ਪਟਿਆਲਸੇ, ਤੁਸੀਂ ਉਹਦੇ ਉੱਤੇ ਵੀ ਸਾਨੂੰ ਕੁਐਸਚਨ ਕਮੈਂਟਸ ਕਰ ਸਕਦੇ ਹੋ। ਦੋਸਤੋ, ਮਿਲਦੇ ਹਾਂ ਨੈਕਸਟ ਵੀਕ ਇੱਕ ਨਵੀਂ ਵੀਡੀਓ ਦੇ ਨਾਲ। ਕੁਛ ਵੀਡੀਓ ਸਾਡੀ ਪੈਂਡਿੰਗ ਚੱਲ ਰਹੀ ਹੈ, ਉਹਦੀ ਵੀ ਐਡਿਟ ਹੋਈਆਂ ਪਈਆਂ, ਕੁਛ ਟੈਕਨੀਕਲੀ ਕੁਛ ਪ੍ਰੋਬਲਮਸ ਹੈ ਉਹਨੂੰ ਸੋਲਟ ਆਊਟ ਕਰਦੇ ਹੋਏ ਅਸੀਂ ਵੀਡੀਓਜ਼ ਨੂੰ ਹਰ ਹਫ਼ਤੇ ਤੁਹਾਡੇ ਵਾਸਤੇ ਇੱਦਾਂ ਹੀ ਅਪਲੋਡ ਕਰਦੇ ਰਹਾਂਗੇ। ਜੇਕਰ ਤੁਹਾਨੂੰ ਇੱਦਾਂ ਹੀ ਸਾਡੀ ਵੀਡੀਓਜ਼ ਬਹੁਤ ਅੱਛੀ ਲੱਗ ਰਹੀਆਂ, ਇੱਦਾਂ ਹੀ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ, ਕਮੈਂਟ ਜ਼ਰੂਰ ਕਰਨਾ ਕਿਉਂਕਿ ਸਾਨੂੰ ਫੀਡਬੈਕ ਮਿਲਦਾ ਤੁਸੀਂ ਕੀ ਸਾਡੇ ਤੋਂ ਚਾਹੁੰਦੇ ਹੋ, ਕੀ ਅਸੀਂ ਬਣਾਉਣਾ ਚਾਹੀਏ। ਤਾਂ ਮਿਲਦੇ ਹਾਂ ਜੀ ਨੈਕਸਟ ਵੀਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।